ਪੰਜਾਬੀ ਚੈਨਲ 'ਤੇ ਅੱਜ ਆਪਾਂ ਆਲੂ ਮਟਰ ਦੀ ਸਬਜ਼ੀ ਬਣਾਵਾਂਗੇ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ। ਮਟਰ ਕੱਢੇ ਹੋਏ ਆਪਣੇ, ਇਹ ਆਲੂ ਕੱਟ ਲਏ ਆਪਾਂ, ਇਹ ਟਮਾਟਰ ਇਸਨੂੰ ਚੰਗੀ ਤਰ੍ਹਾਂ ਧੋ ਲਿਆ ਆਪਾਂ ਦੋ ਤਿੰਨ ਵਾਰੀ, ਅਤੇ ਇਹ ਵੀ ਆਪਾਂ ਸਾਫ਼ ਕਰ ਲਿਆ। ਅਤੇ ਆਪਣੇ ਪਿਆਜ਼, ਲਸਣ, ਅਦਰਕ, ਹਰੀ ਮਿਰਚ ਇਹ ਵੀ ਚੰਗੀ ਤਰ੍ਹਾਂ ਕੱਟ ਕੇ ਅਤੇ ਸਾਫ਼ ਕਰਕੇ ਅਤੇ ਆਪਾਂ ਕੁੰਡੇ 'ਚ ਕੁੱਟ ਕੇ ਸਬਜ਼ੀ ਬਣਾਵਾਂਗੇ ਅੱਜ ਇਹਨਾਂ ਦੀ। ਅਤੇ ਬਹੁਤ ਟੇਸਟੀ ਬਣਦੀ ਆ, ਕੁੰਡੇ 'ਚ ਮਸਾਲਾ ਕੁੱਟਾਂਗੇ ਅਤੇ ਚੁੱਲ੍ਹੇ 'ਤੇ ਬਣਾਵਾਂਗੇ ਆਪਾਂ। ਆਪਾਂ ਇਸਦੇ ਵਿੱਚ ਹੀ ਨਮਕ, ਮਿਰਚ, ਹਲਦੀ ਵਗੈਰਾ ਸਾਰਾ ਕੁਛ ਵਿੱਚ ਪਾ ਲਾਂਗੇ ਇਸਦੇ ਮਸਾਲੇ ਦੇ। ਜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਹਾਂ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਨਾਲੇ ਸਾਨੂੰ ਕਮੈਂਟ ਵੀ ਕਰਿਆ ਕਰੋ, ਸਾਨੂੰ ਪਤਾ ਲੱਗੇ ਸਾਡੀ ਵੀਡੀਓ ਕੌਣ ਕੌਣ ਦੇਖ ਰਹੇ ਆ। ਨਮਕ ਮਿਰਚ ਪਾ ਲਾਂਗੇ, ਅੱਧਾ ਚਮਚਾ ਆਪਾਂ ਹਲਦੀ, ਅੱਧਾ ਚਮਚਾ ਲਾਲ ਮਿਰਚ, ਨਮਕ ਮਿਰਚ ਆਪਣੇ ਟੇਸਟ ਮੁਤਾਬਕ ਪਾਉਣਾ। ਇਸ ਨੂੰ ਆਪਾਂ ਚੰਗੀ ਤਰ੍ਹਾਂ ਅੰਦਰ ਵਿੱਚ ਮਿਕਸ ਕਰ ਲਾਂਗੇ। ਜਿਹੜਾ ਗਰਮ ਮਸਾਲਾ ਉਹ ਆਪਾਂ ਬਾਅਦ ਵਿੱਚ ਪਾ ਲਾਂਗੇ। ਮਸਾਲਾ ਆਪਾਂ ਕੁੱਟ ਲਓ, ਪਿਆਜ਼ ਲਸਣ ਵਗੈਰਾ ਕੁੱਟ ਕੇ ਹੁਣ ਆਪਾਂ ਤੜਕਾ ਲਾਵਾਂਗੇ। ਇੱਕ ਕੜਛੀ ਆਪਾਂ ਤੇਲ ਦੀ ਪਾ ਲਈ, ਤੇਲ ਗਰਮ ਹੋ ਗਿਆ ਅਤੇ ਹੁਣ ਆਪਾਂ ਪਾਉਣਗੇ ਇੱਕ ਚਮਚਾ ਜੀਰੇ ਦਾ, ਇੱਕ ਚਮਚਾ ਜੀਰੇ ਦਾ ਪਾਤਾ ਸੀ। ਜੀਰਾ ਭੁੱਜ ਗਿਆ ਆਪਣਾ, ਹੁਣ ਆਪਾਂ ਪਾਵਾਂਗੇ ਮਸਾਲਾ ਜਿਹੜਾ ਕੁੱਟਿਆ ਸੀਗਾ।
ਮਿੰਟ ਮਸਾਲਾ ਆਪਣਾ ਭੁੱਜ ਰਿਹਾ, ਪਰ ਇੱਕ ਦੋ ਮਿੰਟ ਤੱਕ ਹੋਰ ਪਕਾਵਾਂਗੇ ਇਹਨੂੰ, ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਉਸ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ ਜਿਹੜੇ ਬਰੀਕ ਕੱਟੇ ਹੋਏ, ਹੁਣ ਆਪਾਂ ਟਮਾਟਰ ਪਾ ਲਵਾਂਗੇ ਜਿਹੜੇ ਕੱਟੇ ਹੋਏ ਸੀ ਬਰੀਕ। ਇਸ ਦੇ ਵਿੱਚ ਕੁੰਡੇ ਦੇ ਪਾਣੀ ਪਾ ਕੇ ਜਿਹੜਾ ਮਸਾਲਾ ਲੱਗਿਆ ਸੀ ਉਹ ਵੀ ਨਾਲ ਹੀ ਪੈ ਜੂ ਇਹਦੇ। ਆਹ ਦੇਖੋ ਇੱਧਰ ਭੁੱਜ ਗਏ ਟਮਾਟਰ ਆਪਣੇ, ਪਾਣੀ ਪਾ ਦਿੰਦੇ ਟਮਾਟਰ ਦੇ। ਮਸਾਲੇ ਨੂੰ ਆਪਾਂ ਦੋ ਤਿੰਨ ਵਾਲੇ ਆਉਣ ਦਿਆਂਗੇ, ਸੁੱਕਣ ਦਿਆਂਗੇ ਥੋੜ੍ਹਾ ਟਾਈਮ। ਉਸ ਤੋਂ ਬਾਅਦ ਸਬਜ਼ੀ ਕੱਟੀ ਜਿਹੜੀ ਆਪਾਂ ਉਹ ਪਾ ਦਾਂਗੇ ਇਹਦੇ ਵਿੱਚ। ਦੇਖੋ ਆ ਤੜਕੇ ਨੂੰ ਵਾਲੇ ਆ ਗਏ ਆਪਣੇ ਚੰਗੀ ਤਰ੍ਹਾਂ, ਹੁਣ ਆਪਾਂ ਮਟਰ ਪਾ ਦਾਂਗੇ ਇਹਦੇ ਵਿੱਚ। ਨਾਲ ਦੇ ਨਾਲ ਹੀ ਆਪਾਂ ਆਲੂ ਪਾ ਦਾਂਗੇ ਜਿਹੜੇ ਕੱਟੇ ਹੋਏ ਆਪਾਂ। ਢੱਕ ਕੇ ਰੱਖ ਦਾਂਗੇ ਕੜਾਹੀ, ਅਤੇ ਆਪਾਂ ਇੱਕ ਦੋ ਵਾਰੀ ਇਸ ਨੂੰ ਚੈੱਕ ਕਰ ਲਵਾਂਗੇ, ਪਾਣੀ ਵੱਧ ਘੱਟ ਹੋਇਆ ਦੁਬਾਰਾ ਆਪਾਂ ਥੋੜ੍ਹਾ ਜਿਹਾ ਹੋਰ ਵੀ ਪਾ ਸਕਦੇ ਹਾਂ। 5-6 ਮਿੰਟਾਂ ਦੇ ਵਿੱਚ ਸਬਜ਼ੀ ਬਣ ਜੂਗੀ ਆਪਣੀ, ਦੇਖ ਲੈਂਦੇ ਆਪਣੀ ਸਬਜ਼ੀ ਬਣ ਗਈ ਕਿ ਨਹੀਂ। ਇੱਕ ਵਾਰੀ ਮੈਂ ਚੈੱਕ ਕਰਕੇ ਪਾਣੀ ਪਾ ਦਿੱਤਾ ਸੀ ਇਹਦੇ ਵਿੱਚ ਥੋੜ੍ਹਾ ਜਿਹਾ, ਆਪਾਂ ਗਰਮ ਮਸਾਲਾ ਪਾ ਦਾਂਗੇ ਇਹਦੇ ਵਿੱਚ ਇੱਕ ਚਮਚ। ਸਬਜ਼ੀ ਬਣ ਗਈ ਆ ਅਤੇ ਆਪਾਂ ਹੁਣ ਹਰਾ ਧਨੀਆ ਪਾ ਦਾਂਗੇ ਇਹਦੇ ਵਿੱਚ। ਆਲੂ ਮਟਰ ਦੀ ਸਬਜ਼ੀ ਆਪਣੀ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆਪਾਂ, ਦੇਖੋ ਕਿੰਨੀ ਵਧੀਆ ਬਣੀ ਆ। ਜ਼ਿਆਦਾ ਨਮਕ ਮਿਰਚ ਨਹੀਂ ਪਾਇਆ, ਜ਼ਿਆਦਾ ਤੇਲ ਨਹੀਂ ਪਾਇਆ ਇਹਦੇ ਵਿੱਚ, ਵਧੀਆ ਬਣਾਈ ਆ ਸਿੰਪਲ ਜਿਹੇ ਤਰੀਕੇ ਨਾਲ ਇਹ। ਕੜਾਹੀ ਆਪਾਂ ਨੀਚੇ ਲਾ ਲੈਂਦੇ, ਬਣ ਗਈ ਸਬਜ਼ੀ ਆਪਣੀ। ਉਮੀਦ ਆ ਅੱਜ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊ ਅੱਜ ਦੀ, ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਘਰ ਵਿੱਚ ਜ਼ਰੂਰ ਟਰਾਈ ਕਰਨਾ, ਅਤੇ ਬਹੁਤ ਹੀ ਟੇਸਟੀ ਬਣਦੀ ਆ। ਕੁੰਡੇ ਦੇ ਵਿੱਚ ਕੁੱਟ ਕੇ ਮਸਾਲਾ ਅਤੇ ਚੁੱਲ੍ਹੇ ਦੇ ਉੱਪਰ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਨਾਲ ਸਾਨੂੰ ਕਮੈਂਟ ਵੀ ਕਰਨਾ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।